ਅੱਗੇ ਬੈਟਰੀ ਗਾਰਡ ਬੈਟਰੀ ਲੂ ਜਵਾਨ ਜੀ ਮੈਂ ਸਪਾਰਦਾ ਅੱਜ ਮੈਂ ਜਲੰਧਰ ਮੀਡੀਆ ਤੋਂ ਸੈਂਟਰ ਮੀਡੀਆ ਤੋਂ ਸੈਂਟਰ ਮੀਡੀਆ ਤੁਹਾਨੂੰ ਸਾਰੇ ਨੂੰ ਸਾਡੇ ਪ੍ਰਦੇਸ਼ ਅਧਿਕਸ਼ ਸ਼੍ਰੀ ਮਲਿਕ ਜੀ ਮੈਂਬਰ ਪਾਰਲੀਮੈਂਟ ਰਾਜ ਸਭਾ ਸ਼੍ਰੀ ਮਲਿਕ ਜੀ ਪੱਤਰਕਾਰ ਜੋ ਬੰਧੂ ਆਏ ਨੇ ਬੜੇ ਸੁਭਾਗਸ਼ਾਲੀ ਆ ਅਸੀਂ ਸਾਰੇ ਪੰਜਾਬ ਦੇ ਲੋਕ ਕਿ ਪੰਜਾਬੀਆਂ ਦੇ ਜੋ ਸੱਚੇ ਹਿਤੈਸ਼ੀ ਸਾਨੂੰ ਸੁਭਾਗ ਬਖਸ਼ਿਆ ਜੋ ਰੈਲੀ ਗੁਰਦਾਸਪੁਰ ਪੰਜਾਬ ਦੇ ਵਿੱਚ ਹੋ ਰਹੀ ਇਸ ਰੈਲੀ ਨੂੰ ਸੰਬੋਧਨ ਕਰਨ ਲਈ ਔਰ ਇਹ ਰੈਲੀ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਰੈਲੀ ਹੋਈ ਕਿਉਂਕਿ ਪ੍ਰਧਾਨ ਆਸਥਾ ਦੀ ਮੰਗ ਸੀ ਹਰ ਪੰਜਾਬੀ ਦੀ ਸਿੱਖ ਕੌਮ ਦੀ 70 ਸਾਲ ਤੋਂ ਬਾਅਦ ਪਹਿਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਕਿ ਤੋਹਫਾ ਸਾਰੇ ਪੰਜਾਬੀਆਂ ਨੂੰ ਦੀ ਮੰਗ ਸੀਗੀ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਨਾਲ ਸਾਰੇ ਧਾਰਮਿਕ ਸਥਾਨਾਂ ਨੂੰ ਲੰਗਰ ਨੂੰ GST ਤੋਂ ਮੁਕਤ ਕਰ ਦਿੱਤਾ ਹੈ ਔਰ 84 ਦੇ ਦੰਗਿਆਂ ਦਾ ਅਸੀਂ ਦੇਖਿਆ ਇਸ ਹੱਤਿਆਕਾਂਡ ਵਿੱਚ ਕਾਂਗਰਸ ਸੰਲਿਪਤ ਨਹੀਂ ਸੀ ਅੱਜ ਜੋ ਇਸ ਰਾਹ ਹੋਈ ਹੈ ਸੱਜਣ ਕੁਮਾਰ ਨੇ ਸਿੱਧ ਕਰ ਦਿੱਤਾ ਹੈ ਕਿ ਕਾਂਗਰਸ ਦੀ ਚੋਟ ਸੀ ਚਾਹੇ ਉਹ GST ਸੀਗੀ ਵਨ ਨੇਸ਼ਨ ਵਨ ਟੈਕਸ ਟੈਕਸ ਇਕੁਅਲਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਖਤਮ ਹੋ ਗਏ GST ਦੇ ਨਾਲ ਜਿੱਥੇ ਟੈਕਸ ਪੇਅਰ ਵਧਿਆ ਲਗਭਗ ਟੈਕਸ ਪੇਅਰ ਜਿਹੜੇ ਨੇ ਉਹਨਾਂ ਦੀ ਗਿਣਤੀ ਡਬਲ ਹੋ ਗਈ ਹੈ ਸੋ ਸਰਕਾਰ ਪੰਜਾਬੀਆਂ ਨੂੰ ਦਿਲੋਂ ਪਿਆਰ ਕਰਨ ਵਾਲੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਕਿ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨੇ ਪ੍ਰਧਾਨ ਨਰਿੰਦਰ ਮੋਦੀ ਜੀ ਸੁਭਾਗਸ਼ਾਲੀ ਹਾਂ ਅਸੀਂ ਪੰਜਾਬ ਦੇ ਲੋਕ ਕਿ ਇਸ ਆਉਣ ਵਾਲੇ ਸਾਲ 2019 ਦੀ ਜੋ ਪਹਿਲੀ ਰੈਲੀ ਹੈ ਉਹ ਸਮੇਂ ਸਾਨੂੰ ਮੋਦੀ ਸਾਹਿਬ ਨੇ ਦਿੱਤਾ 3 ਤਰੀਕ ਨੂੰ 10:30 ਸਵੇਰੇ ਗੁਰਦਾਸਪੁਰ ਵਿੱਚ ਪੁੱਡਾ ਗਰਾਊਂਡ ਜਿਹੜੀ ਕਿ ਮੇਨ ਉੱਥੇ ਸ਼ਹਿਰ ਦੇ ਵਿੱਚ ਰੈਲੀ ਗਰਾਊਂਡ ਹੈ ਉੱਥੇ ਪ੍ਰਧਾਨ ਮੰਤਰੀ ਮੋਦੀ ਜੀ ਵਿਸ਼ਾਲ ਇੱਕ ਰੈਲੀ ਨੂੰ ਸੰਬੋਧਿਤ ਕਰਨਗੇ ਕਿਉਂਕਿ ਮੋਦੀ ਜੀ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ ਸਿੱਖ ਕੌਮ ਔਰ ਪੰਜਾਬੀਆਂ ਦੀ ਆਸਥਾ ਦੀ ਮੰਗ ਸੀ 70 ਸਾਲ ਤੋਂ ਔਰ ਈਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵਿੱਚ ਵੀ ਅਸੀਂ ਕਹਿੰਦੇ ਹੈਗੇ ਹਾਂ ਕਿ ਜਿਹੜੇ ਸਥਾਨ ਧਾਰਮਿਕ ਸਥਾਨਾਂ ਤੋਂ ਪੰਥ ਨੂੰ ਦੂਰ ਕੀਤਾ ਗਿਆ ਉਹਨਾਂ ਸਥਾਨਾਂ ਦੇ ਦਰਸ਼ਨ ਦੀਦਾਰ ਤੋਂ ਮਿਲਣ ਸੋ ਕਰਤਾਰਪੁਰ ਸਾਹਿਬ ਵਿਖੇ ਦਰਬਾਰ ਸਾਹਿਬ ਜਿਹੜਾ ਸੀ ਉਹ ਮੰਗ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਫਰੇਟ ਕੋਰੀਡੋਰ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਮੰਗ ਮੰਨੀ ਹੈ ਉਹ ਅਸੀਂ ਸਭ ਉਹਨਾਂ ਦੇ ਧੰਨਵਾਦੀ ਹਾਂ ਔਰ ਉਹਦੇ ਨਾਲ ਹੀ ਸੁਲਤਾਨਪੁਰ ਲੋਧੀ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ ਦਾ ਬਹੁਤ ਲੰਬਾ ਸਮੇਂ ਜਿਹੜਾ ਹੈ ਬਿਤਾਇਆ ਸੀ ਉਹਨੂੰ ਉਹਨਾਂ ਨੇ ਹੈਰੀਟੇਜ ਸਿਟੀ ਡਿਕਲੇਅਰ ਕੀਤਾ ਹੈ ਉੱਥੇ ਸਮਾਰਟ ਸਿਟੀ ਦੇ ਸਾਰੀ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਜਿਹਦੇ 'ਚ ਹੋਸਪਿਟਲਜ਼ ਹੋਣਗੇ ਰੇਲਵੇ ਹੋਏਗਾ ਐਜੂਕੇਸ਼ਨ ਹੋਏਗੀ ਇਨਫਰਾਸਟ੍ਰਕਚਰ ਹੋਏਗਾ ਔਰ ਉਹਦੇ ਨਾਲ ਹੀ ਸੁਲਤਾਨਪੁਰ ਲੋਧੀ ਦੇ ਰੇਲਵੇ ਸਟੇਸ਼ਨ ਨੂੰ ਵਰਲਡ ਕਲਾਸ ਬਣਾਇਆ ਜਾਏਗਾ ਗੁਰੂ ਨਾਨਕ ਸਾਹਿਬ ਦੇ ਨਾਲ ਰਿਲੇਟਡ ਜਿੰਨੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਰੇਲ ਕਨੈਕਟਿਵਿਟੀ ਦਿੱਤੀ ਜਾਏਗੀ ਤਾਂ ਕਿ ਸ਼ਰਧਾਲੂ ਉੱਥੇ ਈਜ਼ੀਲੀ ਸਾਰੇ ਦਰਸ਼ਨ ਕਰ ਸਕਣ ਇੱਕ ਕੋਇਨ ਔਰ ਇੱਕ ਪੋਸਟਲ ਸਟੈਂਪ ਜਿਹੜੀ ਹੈ ਉਹ ਵੀ ਜਾਰੀ ਕੀਤੀ ਜਾਏਗੀ ਔਰ ਉਹਦੇ ਨਾਲ ਜਿਹੜੀ ਸਭ ਤੋਂ ਵੱਡੀ ਦੇਣ ਹੈ ਕਿ ਜਿਹੜੀ ਗੁਰਬਾਣੀ ਹੈ ਉਹ ਦੁਨੀਆ ਦੀ ਸਭ ਲੈਂਗੁਏਜਿਸ ਵਿੱਚ ਉਹਦੀ ਟਰਾਂਸਲੇਸ਼ਨ ਕਰਾਈ ਜਾਏਗੀ ਤਾਂ ਕਿ ਗੁਰੂ ਨਾਨਕ ਸਾਹਿਬ ਦੀ ਜੋ ਪ੍ਰੀਚਿੰਗਸ ਹੈ ਉਹ ਸਾਰੀ ਦੁਨੀਆ 'ਚ ਪਹੁੰਚ ਸਕਣ ਉਹਨਾਂ ਦਾ ਤਾਂ ਸੰਦੇਸ਼ ਸੀ ਮਾਨਵਤਾ ਦੀ ਏਕਤਾ ਸਮਾਜਿਕ ਏਕਤਾ ਸੋ ਇਹ ਤੋਹਫਾ ਜਿਹੜਾ ਮੋਦੀ ਸਾਹਿਬ ਨੇ ਦਿੱਤਾ ਔਰ ਦੂਜਾ ਤੋਹਫਾ ਪੰਜਾਬੀਆਂ ਦੇ ਲਈ ਸੀ ਕਿ ਜਿਹੜਾ ਸ਼੍ਰੀ ਦਰਬਾਰ ਸਾਹਿਬ ਦਾ ਲੰਗਰ ਉਹਦੇ 'ਤੇ GST ਜਿਹੜੀ ਸੀ ਮੁਕਤ ਕਰਨ ਦੀ ਮੰਗ ਸੀਗੀ ਜੋ ਵੇਵ ਆਫ ਕੀਤੀ ਹੈ ਮੋਦੀ ਸਾਹਿਬ ਨੇ ਦਰਬਾਰ ਸਾਹਿਬ ਹੀ ਨਹੀਂ ਸਾਰੇ ਧਾਰਮਿਕ ਸਥਾਨਾਂ ਤੋਂ GST ਜਿਹੜੀ ਹੈ ਉਹ ਵੇਵ ਆਫ ਕੀਤੀ ਹੈ ਔਰ ਉਸ ਤੋਂ ਬਾਅਦ 84 ਦੇ ਜਿਹੜੇ ਦੰਗੇ ਸੀ ਸਿੱਖ ਕੌਮ 'ਤੇ ਹੋਇਆ ਅੱਤਿਆਚਾਰ ਜਿਹਦੇ ਵਿੱਚ ਕਿ ਨਿਰਦੋਸ਼ ਹਜ਼ਾਰਾਂ ਸਿੱਖਾਂ ਦੇ ਗਲੇ 'ਚ ਟਾਇਰ ਪਾ ਕੇ ਉਹਨਾਂ ਨੂੰ ਜਲਾ ਦਿੱਤਾ ਗਿਆ ਔਰ ਇੱਕ ਪੂਰਵ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਜਦੋਂ ਬੜਾ ਇੱਕ ਅਜੀਬ ਜੀ ਉਹਨਾਂ ਦੀ ਸਟੇਟਮੈਂਟ ਸੀ ਇੰਨਾ ਹੱਤਿਆਕਾਂਡ ਜਿਹਨੂੰ ਕਹਿੰਦੇ ਨੇ 1947 ਤੋਂ ਬਾਅਦ ਸਭ ਤੋਂ ਵੱਡਾ ਹੱਤਿਆਕਾਂਡ ਸੀ ਉਹਦੇ ਵਿੱਚ ਇਹ ਸਟੇਟਮੈਂਟ ਦਿੱਤੀ ਕਿ ਜਦੋਂ ਕੋਈ ਵੱਡਾ ਰੁੱਖ ਡਿੱਗਦਾ ਹੈ ਤਾਂ ਧਰਤੀ ਕੰਬਦੀ ਹੈ ਕਾਂਗਰਸ ਸ਼ੁਰੂ ਤੋਂ ਝੂਠ ਬੋਲਦੀ ਰਹੀ ਨਕਾਰਦੀ ਰਹੀ ਰਾਹੁਲ ਗਾਂਧੀ ਨੇ ਵੀ ਨਕਾਰਿਆ ਕਿ ਇਸ ਹੱਤਿਆਕਾਂਡ ਨਾਲ ਕਾਂਗਰਸ ਦਾ ਕੋਈ ਲਿੰਕ ਨਹੀਂ ਕਾਂਗਰਸੀਆਂ ਨੇ ਇਹਦੀ ਜਾਂਚ ਵੀ ਠੰਡੇ ਬਸਤੇ 'ਚ ਪਵਾਤੀ 34 ਸਾਲ ਡਿਲੇ ਕੀਤੀ ਬੰਦ ਕਰ ਦਿੱਤੀ ਕਿ ਸਾਡੇ ਕੋਲ ਐਵੀਡੈਂਸ ਨਹੀਂ ਇਹ ਮੋਦੀ ਸਾਹਿਬ ਨੂੰ ਕ੍ਰੈਡਿਟ ਦਿੰਦਾ ਜਾਂਦਾ ਕਿ ਉਹਨਾਂ ਨੇ ਸਿੱਖ ਕੌਮ ਨੂੰ ਇਨਸਾਫ ਦਵਾਇਆ ਦੁਬਾਰਾ SIT ਬਣਾਈ
अज दोषियों दंड मिले। कांग्रेस के एक साबका एम पी सज्जन कुमार उम्र कैद की सजा हुई और कांग्रेस का घिनौना चेहरा, कांग्रेस का सिख विरोधी चेहरा जिहड़ा है वह सामने आया है। और उस समय के जिहड़े साबका एम पी से चाहे वह जगदीश टाइटर होए, धर्मवीर शास्त्री होए, चाहे एच के एल भगत सिगे रहे नहीं, उन्हां सब दे उत्ते आरोप सीगे। मैं समझना आने वाले समय उन्हां नूं भी सजावां मिलणगियां। और कांग्रेस का चेहरा अज पर्दाफाश होया। मैं मंग करना गवर्नमेंट तो कि बाकी कांग्रेस नेता जिहड़े उस समय सक्रिय सी उन्हां दी भी जांच होनी चाहीदी है। सो ऐसे हरमन प्यारे साडे प्रधानमंत्री नरेंद्र मोदी जी 3 तरीक नूं गुरदासपुर सवेरे 10:30 बजे एक विशाल पंजाबियों की रैली नूं संबोधित करनगे। मैं बेनती करांगा सारे पंजाबियों नूं कि वध चढ़ के वध गिनती दे विच उत्थे पहुंचो और अपने नेता दा असीं आके इकट्ठे होके शुकराना करिए। देखो ये तो प्रश्न चिन्ह है जी कि कांग्रेस की भूमिका तो नजर आ ही गई कि कांग्रेस की लीडरशिप ही आरोपी है और उसे जी सजा भी होनी शुरू हो गई है। इट इज अ मैटर ऑफ इन्वेस्टिगेशन अगेन। आई डिमांड फ्रॉम द फ्रेश इन्वेस्टिगेशन इन दिस केस कि सारे कांग्रेस का नेतृत्व जो उस वे कोई 2-4 बंदे ने तो किया नहीं, हजारों लोगों का हत्याकांड होया, दोबारा जांच करा के जेड़े जेड़े दोषी ने वो सारे कांग्रेस नेतावां ते दोबारा जांच होनी चाहिए। कांग्रेस नेतृत्व जेड़ा है वो कैप्टन साहब नूं मनदा ही नहीं। मैं समझना मोदी साहब ने ठीक किया सी कि कैप्टन अमरिंदर सिंह जी स्वतंत्र मुख्यमंत्री ने ना केंद्रीय नेतृत्व उन्हां नूं मनदा है ना वो केंद्रीय नेतृत्व नूं मनदा है। मैं तो ये कहूंगा जी कि कानून अपनी कार्रवाई करे और दोषियों नूं कोई भी दोषी बख्शिया ना जाए, मृत्यु दंड मिलना चाहिए इस जघन्य अपराध।